सब तेरी कोई ना ना जाने मेरा तुझ बिन कौन करे गरीब निवास गुसैया माथे छतर तर धन गुरु नानक धन गुरु नानक अटूट गया तेरा भाई नहीं किया पहले काम दोए कर जोड़ मगू एक दाना साहिब तुठे पा सतनाम कथा पुरख निर्भम अकाल मूर्ति हयुनी वर प्रसाद जपन आद सच जुगाल सच है भी सच नानको सी भी सच इको अंकार सतनाम कथा धन गुरु नानक
धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक धन गुरु नानक कबीर जा दिन हम हुआ पढ़ियो पाशे पया आनंद कबीर जा दिन हम हुआ पाछे पया आनंद केंद्र तेन मरण की लोड़ ही मर जा सारे जड़िया तू आप दे सिर ही रखी बैठा ना कि मैं ही करना है मैं ही करांगा मैं ही कमावांगा मैं ही लियावांगा भाई ये सभी रुकावटां ने कभी ये साहब कहते जिस दिन मैं मर गया ना ज्योंदा ही बस सब कुछ सिरता आराम थे ना बच्चों का फिक्र ना काम का फिक्र पहले सारे मैं फिक्र करता सी धियां पुत्रां दे बच्चियां बच्चियां दे कारोबार दे पर जिस दिन मैं मर गया जिम राम मेरा करेगा हो ही जाएगा करे सो राम होए है सोए कहते पिछे बड़ा आनंद बन गया जो मैं मरिया जो मैं ही करता फिरता सी ना भी मैं ही करना मैं ही करना मैं आ करना मैं वो करना उदो मैं बोझ चके हुए सी ते ना ही मेरा काम हुंदा सी जब लग मेरी मेरी करे तब लग काज एकना सरे एक भी नहीं सरदा जदो राम ते डोरियां सिड़ दियो कि मेरा राम ही करेगा ते फिर कहिंदे सारे बोझ खत्म मैं बाबा कुंदन सिंह महाराज नु कोई सलामा देन लगा जी इंज कर ली बाबा कुंदन सिंह महाराज ने एक बचन किया बड़ा कमाल था कहिंदे साडे तेरे वांगू काम कच्चे नहीं असी पक्के कर दे भी तेरे वांगू कच्चे नहीं साडे कच्चे आ असी करते फिरते असी मैं करते फिरते हाँ मैं क्या जी फिर मैं अपने मन च अरदास की काम तो गड़बड़ हो गया मैं क्या मन अंदर अरदास की कि महाराज जी मैनू तो तुसी कच्चे का वर देता है ना भी तेरे वर्गू साडे काम कच्चे नहीं असी पक्के करते मैं क्या बाबा जी मैं कच्चे करांगा तुसी पक्के करी आयो पिछे मैं कच्चे ही करांगा पर तुसी मगर पक्के करी जाए कच्चियां इट्टा भी कमियार बनाउंदे आ पक्कियां भी बनाउंदे आ बकरियां ने गुरु दे आवे च पै गए कर है राम होए है सोए आप पंक्ति पढ़े हो कर है राम होए है सोए पहली पंक्ति
मेरा किया कछु ना होए। दस की होए आज एक परिवार साढ़े को आया, बड़े संगी बड़े जपन जी पाउण वाले, वो कहते जी लड़की दे मेर रखियो भी बच्चे नू तीजा चौथा जे कि महीना दसिया ते मेर रखियो, पहलो काम थोड़ा गड़बड़ हो गया सी। मैं क्या भी असी एक लड़की नू किया भी तू बच्चा होवे तू डॉक्टर कोल नहीं जाना, घर विच ही बच्चा जन्म ले। उन्हें साडा कहना मनिया, दो को घंटे पहलो रेस्ट कर दी बच्चे नू जन्म दे देंदी। चार बच्चे जम्मे उन्हें, दो घंटे किसी डॉक्टर को, डॉक्टर तुहानू बीमार कर दे आ, डराउंदे आ, बोझ पाउंदे आ, गुरु डर लाउंदा है। कहिंदे जी बच्चे बड़ा ख्याल रखना पैंदा बच्चा, ते बोझ पए होंदे आ माँ प्यो दे दिल ते। मैं कहा गुरु ग्रंथ साहिब विच किते भी नहीं लिखिया कि बच्चे नू असी पालदे, उत्थे लिखिया बच्चे नू रब पालदा। निर्गुणिया हरियाणिया सो प्रभ सदा समाज, जिन किया तिस चीत रख, नानक निभी नाल रमैया के गुण चेत प्राणी, कवन मूल ते कवन दृष्टानी, जिन तू साज सवार शिंगारिया गर्भगण में जिने वार। जिन्होंने बोझ चक्की ना बच्चे दे, महीने का है, 15 दिन का है, आना हो जी 2 महीने का, 3 महीने हो गई हटता, फिर डर सब कुछ कर दिया। डॉक्टर के बस पै गए ना समझो, उन्होंने तो ढिड पाड़ ही देना, उन्होंने काम अपना करना है। सानू चैन नहीं, यकीन नहीं रब ते, अपने आप ते नहीं। गुरु ग्रंथ साहिब विच किते नहीं लिखिया कि बच्चे का भाई पेट च पालन पोषण संभाल करो। उन्होंने कहा मात गर्भ में अपन सिमरन दे, तै तुम रखना, माता के उधर में प्रतपाल करे सो क्यों मनो। तू प्रतपाल करदा है, रब की करदा है फिर? तू तो रब दे काम च दखल अंदाजी दित्ती, मरिया है औखा होया। वड्डे वड्डे हंकारिया नानक गर्भ गड़े, ढिड च ही गल जांदे बच्चे। जिन्हों रब बनाएगा सवारेगा, जिमें बच्चा अंदर नाम जपदा एक पल नहीं विसारदा। बाणी च लिखिया नानक सो धनी क्यों सारीए, उधरे जिस ते ना मुख तरे पैर उपरे। तू पुठा सी, मूँह तेरा थले सी, पैर उत्ते सी। जदों पुठा लटकदा सी ओ दिन भुल गए, जदों पुठा लटकदा सी भई ओ दिन भुल गए, ओ दिन भुल गए। जदों पुठा लटकदा सी भई ओ दिन भुल गए, ओ दिन भुल गए। लटकदा सी भई ओ दिन भुल गए, ओ दिन भुल गए। जदों पुठा लटकदा सी भई ओ दिन भुल गए, ओ दिन भुल गए। जदों पुठा लटकदा सी भई ओ दिन भुल गए, ओ दिन भुल गए। सियाणियां माइयां होंदियां सी, उन्हां नूं दाई भी कह दिंदे सी। ओह माड़ा मोटा मार मुड़ के मारदियां सी जां कोई आसरा करदियां सी। एक एक थां ते मावां ने बच्चियां नूं 10-10 8-8 बच्चियां नूं जन्म दिता। उत्थे जाके पै जांदियां सी, हो जांदा सी दूजा, हो जांदा सी तीजा चौथा।
ਉਹ ਹੁਣ ਦੀ ਗੱਲ ਹੈ। ਉਹ ਲੜਕੀ ਜਿਹੜੀ ਦੋ ਤਿੰਨ ਘੰਟੇ ਚਾਰ ਘੰਟੇ ਰੈਸਟ ਕਰਨਾ ਹੈ, ਘਰ 'ਚ ਹੀ ਬੱਚੇ ਨੂੰ ਜਨਮ ਦੇਣਾ, ਸਿਆਣੀ ਮਾਈ ਕੋਈ ਹੈਗੀ ਉਹ ਮਾੜਾ ਜਿਹਾ ਦੇਖਭਾਲ ਕਰ ਲੈਂਦੀ। ਕਹਿੰਦੇ ਜੀ ਸਾਡਾ ਬੱਚਾ ਡਰਦਾ ਬਹੁਤ ਹੀ। ਮੈਂ ਕਿਹਾ ਮਾਈ ਇਹਦਾ ਨਹੀਂ ਤੋ ਕੁਛ, ਤੂੰ ਇਹਦੇ ਜਦੋਂ ਤੇਰੇ ਗਰਭ 'ਚ ਸੀ ਤੂੰ ਡਰਦੀ ਰਹੀ ਡਰਦੀ ਰਹੀ, ਹੁਣ ਬੱਚਾ ਡਰੇਗਾ? ਜੇ ਤੂੰ ਜਪਦੀ ਰਹੇ ਜਪਦੀ ਰਹੇ, ਜਪਿਆ ਹੁੰਦਾ ਭਰੋਸੇ ਵਾਲਾ ਨਾਮ, ਗਿੱਦੜਾ ਵਾਲਾ ਨਾਮ ਕੀ ਕਰੇਗਾ? ਡਰਦਾ ਕਰੇ ਭਗਤ, ਨਾਲੇ ਡਰੀ ਜਾਂਦਾ ਨਾਲੇ ਪਾਠ ਕਰੀ ਜਾਂਦਾ। ਰੱਬ ਦੇ ਭਰੋਸਾ ਪਾਠ ਕਰਕੇ ਦੇਖ, ਇੰਨਾ ਡਰ ਪਾ ਦਿੰਦੀਆਂ ਮਾਵਾਂ, ਇੰਨਾ ਉਹੋ ਜਿਹੀਆਂ ਮਾਵਾਂ ਉਹੋ ਜਿਹੀਆਂ ਧੀਆਂ। ਗੁਰੂ ਗ੍ਰੰਥ ਸਾਹਿਬ 'ਚ ਕਿਸੇ ਥਾਂ 'ਤੇ ਕੋਈ ਪੰਕਤੀ ਦਿਖਾ ਦਿਓ ਕਿ ਬੱਚੇ ਦਾ ਮਾਣ ਪ੍ਰਤਿਪਾਲਨਾ ਕਰਨਾ ਪੇਟ ਵਿੱਚ, ਪੇਟ ਦੀ ਗਰੰਟੀ ਰੱਬ ਦੀ, ਮਾਂ ਬਣਾਉਂਦੀ ਹੈ, ਮਾਂ ਕੱਢਦੀ ਹੈ, ਮਾਂ ਦੇ ਪਾਸੇ ਪੁੱਤ। ਕੋਈ ਨਾਮ ਨਹੀਂ, ਕੋਈ ਸੰਗਤ ਨਹੀਂ, ਕੋਈ ਸੇਵਾ ਨਹੀਂ, ਕੋਈ ਭਰੋਸਾ ਨਹੀਂ ਬਣਨਾ ਜੀ। ਗੁਰੂ ਗੋਬਿੰਦ ਸਿੰਘ ਜੀ ਕੋਲ ਸੇਵਾ ਕਰਦਾ ਭਾਈ ਮਣੀ ਸਿੰਘ, ਕਹਿੰਦਾ ਮਹਾਰਾਜ ਮਨ ਬੜਾ ਗੰਦਾ ਹੈ, ਬੜਾ ਹੀ ਭੈੜਾ ਹੈ, ਬੜੇ ਖਿਆਲ ਆਉਂਦੇ ਆ, ਬੜਾ ਕੁਝ ਮਨ ਦੇ ਅੰਦਰ ਆਉਂਦਾ, ਨਾ ਬਾਣੀ 'ਚ ਲੱਗ ਸ਼ੰਕੇ ਆਉਂਦੇ ਨੇ, ਕੀ ਨਹੀਂ ਆਉਂਦਾ ਦੱਸੋ, ਅੰਦਰ ਕੀ ਨਹੀਂ ਆਉਂਦਾ? ਕੋਈ ਗੁਰੂ ਪੀਰ ਵੀ ਹੋਵੇ ਅਸੀਂ ਉਹਨੂੰ ਵੀ ਨਹੀਂ ਬਖਸ਼ਦੇ ਫਿਰ, ਜਦੋਂ ਸਾਡਾ ਅੰਦਰ ਗੰਦ ਨਾਲ ਭਰਿਆ ਹੁੰਦਾ ਹੈ। ਗੰਦ ਹੀ ਫੁੱਟਣਾ ਮੂੰਹ 'ਚੋਂ ਕਿ ਅੰਦਰ ਚੰਗ ਨਹੀਂ, ਅੰਦਰ ਨਾਮ ਨਹੀਂ। ਕਿੰਨੀ ਦੇਰ ਟੱਕੇਗਾ ਇਹ, ਫਿਰ ਭਾਂਡਾ ਫੁੱਟ ਪੈਣਾ ਹੈ। ਮਹਾਰਾਜ ਗੁਰੂ ਸਾਹਿਬ ਕਹਿੰਦੇ ਮਣੀ ਸਿੰਘ ਤੇਰਾ ਮਨ ਮੈਲਾ ਹੈ, ਜੇ ਤੇਰੇ ਪਾਠ ਕਰਨ ਲੱਗਿਆ ਪੁਰਨੇ ਮਾੜੇ ਆ, ਸੇਵਾ ਕਰਨ ਲੱਗਿਆ ਹਰ ਵੇਲੇ ਮਨ ਭੜਕਦਾ ਹੈ, ਮਣੀ ਸਿੰਘ ਤੇਰਾ ਮਨ ਮੈਲਾ ਹੈ ਤੇ ਚਿੱਟਾ ਮਹਾਰਾਜ ਕਿਵੇਂ ਹੋਏਗਾ? ਕਹਿੰਦੇ ਝਾੜੂ ਮਾਂਜ, ਕੋਈ ਗੰਦ ਨਾ ਵੀ ਛੱਡੀ, ਜਿੰਨਾ ਝਾੜੂ ਸਾਫ਼ ਮਾਰੇਗਾ ਉਹਨਾਂ ਮਨ ਸਾਫ਼ ਹੋ ਜਾਏਗਾ। ਭਾਂਡੇ ਮਾਂਜ, ਲੰਗਰ ਦੇ ਜਿੰਨੇ ਭਾਂਡੇ ਲਿਸ਼ਕਾਏਗਾ ਤੇਰਾ ਮਨ ਲਿਸ਼ਕ ਜਾਏਗਾ। ਕੱਪੜੇ ਧੋ, ਜਿੰਨੇ ਸ਼ੁੱਧ ਧੋਏਗਾ ਪ੍ਰੈਸ ਕਰੇਗਾ। ਗੁਰਮੁਖ ਪਿਆਰੇ ਗੁਰੂ ਸਾਹਿਬ ਦੀ ਸੇਵਾ ਕਰਦੇ, ਵਲ ਨਹੀਂ ਪੈਣ ਦਿੰਦੇ। ਜਿਹੜੇ ਵਲ ਪਾਉਂਦੇ ਆ ਪਲਕਾਂ ਵਿੱਚ, ਚੋਲੀਆਂ ਵਿੱਚ, ਰੁਮਾਲਿਆਂ ਵਿੱਚ, ਉਹਨਾਂ ਦੇ ਅੰਦਰ ਵਾਲੀ ਵਲ ਨਹੀਂ। ਅਸੀਂ ਪਾਠੀਆਂ ਦੀ ਗੱਲ ਪੈ ਜਾਂਦੇ ਹਾਂ ਕਿ ਰੁਮਾਲਾ ਵੀ ਨਹੀਂ ਪਾਉਣਾ ਆਉਂਦਾ, ਪਲਕ ਵੀ ਨਹੀਂ ਲਾਉਣੀ ਆਉਂਦੀ, ਕਮਰ ਕੱਸਾ ਵੀ ਨਹੀਂ, ਵੱਟ ਦੇ ਵੱਟ ਤੁਸੀਂ ਪਾਈ ਜਾਂਦੇ। ਬਾਬਾ ਖੁੰਦਨ ਸਿੰਘ ਜੀ ਨੇ 52 ਸਾਲ ਸੇਵਾ ਕੀਤੀ, ਵੱਟਣੀ 'ਚ, ਰੁਮਾਲੇ ਵਿੱਚ, ਪਲਕ ਵਿੱਚ, ਸਾਡੇ ਵੱਟ ਪੈਣੇ ਆ। ਜਿੰਨਾ ਤੂੰ ਗੰਦ ਛੱਡੀ ਜਾਏਗਾ, ਜਿਹੜਾ ਸਿੱਖਣ ਵਾਲਾ ਤਬਲੇ ਐਵੇਂ ਸਿੱਟੇਗਾ, ਬਾਜੇ ਐਵੇਂ ਸਿੱਟੇਗਾ, ਉਹਦਾ ਗੁਣ ਰੁਲੇਗਾ, ਕਦਰ ਨਹੀਂ ਮਿਲੇਗੀ। ਜਿਹਨੇ ਤਬਲੇ ਅਤੇ ਬਾਜੇ ਨੂੰ ਨਹੀਂ ਸੰਭਾਲਿਆ, ਪੋਥੀਆਂ ਅਤੇ ਬਾਣੀ ਨੂੰ ਨਹੀਂ ਸੰਭਾਲਿਆ, ਉਹਦੀ ਸੰਭਾਲ ਜਾਗ 'ਚ ਕਿਤੇ ਸਤਿਕਾਰ ਮਿਲ ਜੇ ਤਾਂ ਸਾਨੂੰ ਕਹਿ ਦਿਆ ਜੀ। ਉਸਤਾਦ ਰੱਬ ਵਰਗੇ ਨੇ, ਸਾਜ ਰੱਬ ਵਰਗੇ ਨੇ, ਗੁਰੂ ਸਾਹਿਬ ਦੀਆਂ ਸਿਹਤ ਸਾਡਾ ਰੱਬ ਏ, ਰੁਮਾਲੇ ਸਾਡਾ ਰੱਬ ਏ, ਵਿਛਾਈਆਂ ਸਾਡੀਆਂ ਰੱਬ ਏ, ਪੋਥੀਆਂ ਸਾਡਾ ਰੱਬ ਏ। ਜਿਹੜਾ ਪੋਥੀਆਂ ਸੰਭਾਲ ਰੱਖਦਾ, ਗੁੜਕੇ ਸੰਭਾਲ, ਸਿੱਧੇ ਉੱਤੇ ਬਾਬਾ ਖੇਮ ਸਿੰਘ ਜੀ ਨੇ ਗੁੜਕਿਆਂ ਦੇ ਉੱਤੇ ਚੜਾ ਚੜਾ ਕੇ ਕਮਰ ਕੱਸੇ ਰੱਖੇ ਹਰੇਕ ਦੇ, ਅਤੇ ਅਸੀਂ ਪਤਾ ਕੀ ਕਰਦੇ ਹਾਂ, ਪਾਠ ਲਾ ਕੇ ਉਹ ਸਿੱਟ ਦਿੰਦੇ ਹਾਂ, ਗੁੜਕਾ ਉਵੇਂ ਚਲਾ ਮਾਰਦੇ ਆ, ਅਤੇ 2 ਘੰਟੇ ਮੱਥਾ ਮਾਰਿਆ, ਪੋਥੀ ਨਹੀਂ ਸੰਭਾਲ ਸਕਦਾ। ਚਾਹ ਹੀ ਸੀ ਤੈਨੂੰ ਪੱਤਰੇ ਥੱਲੇ ਦਾ,
छे छे घंटे पाठी मथे मार दिया कौड़िया कहते जी नारमाला नाम पड़का ना कमर कसी कोई नहीं सिद्धा कर दे रमाला पौ पौन के दूजा रमाला उमी दूजा उत्ते फड़ के दाऊद लड़कदा उद तू आप चौड़ा किमें पाया सी आप जागट किमें पाई सी आप पग किमें बनी सी मौत पैंदी गुरु साहब दे रमाले हरिमंदर साहब च देखो तुसी नानक साहब देखो इत्थे अंदर देख लो किमें लाई दे रमाले ये फिर जो कई कई पाठ रखे होंगे खिंच दे रमाला इधरों खिंच दे इधरों पगती नहीं बड़ी पै वड्डा जी पुठे लड़क जो जंगला च फिर लो तुहानू पै ही नहीं गुरुआं दे कोल पढ़ी जाओ करी जाओ डर ही नहीं परे पांडे डोल जाणगे बाबा गुरनंदन सिंह जी ने मैनू कहा सी वाणी दी पंक्ती बोली भरिया भांडा उछले पै विच रखो काज कहिंदे तेरा भरिया होया भांडा भगती दा मुद्दा हो जाएगा पै विच काज के रखी डर पहलो है हर चीज हर सेवा च हर संग च बाबा खेम सिंह जी ने लिख के भगती पांच सात थावां ते लाई सी साडे गुरमुख प्यारे नहीं संभालदे उन्होंने जड़िया लगिया ने उन्होंने संभाल संभाल के रखो बढ़ा के लाओ वो सारिया ने ला लू के सिड़तियाँ किसी ने किधर किसी ने किधर उन्हें एक एक महापुरुष लिखे बिच भजन होता है नहीं तो होर ला दो जो तुम प्रेम है बाबा जी ना उन्होंने कहा मजल माही दी औखी काटी संभल संभल पग तरना नारे डरना बेअदबां दी जाए ना उत्थे होए मनसूर रहना सूली चढ़ना बाबा जी कोल की सी पै दा डंडा सी पै दा जिंदे अंदर पै नहीं ना सारे ग्रंथ पढ़ दे ਗੁਰਬਾਣੀ ਤੋਂ ਪੋਥੀ ਤੋਂ ਬਾਣੀ ਤੋਂ ਸੇਵਾ ਰਮਾਲੇ ਤੋਂ ਵਿਛਾਈ ਤੋਂ ਇੱਕ ਸਰਦਾਰ ਨੂੰ ਬਾਬਾ ਜੀ ਨੇ ਬਹੁਤ ਮਾਇਆ ਬੜੇ ਕਾਰੋਬਾਰ ਦਿੱਤੇ ਅਤੇ ਸਮਾਧ ਦਿੱਤੀ ਸੀ ਵੀ ਗੁਰੂ ਸਾਹਿਬ ਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਨਾਨਕ ਵਾਂਗੂ ਕਰਨਾ ਹੈ ਰਮਾਲਿਆਂ ਦਾ ਗੁਰੂ ਨਾਨਕ ਦੇ ਚੋਲੇ ਵਾਂਗੂ ਕਰਨਾ ਹੈ ਜਿਸ ਰਮਾਲੇ ਨੂੰ ਮਾੜਾ ਜਿਹਾ ਕਿਤੇ ਪੈਰ ਛੋ ਗਿਆ ਨਾ ਉਹ ਸਰਦਾਰ ਰਮਾਲਾ ਗੁਰੂ ਸਾਹਿਬ 'ਤੇ ਨਹੀਂ ਪਾਉਂਦਾ ਸੀ ਟੁੱਕ ਮਾੜਾ ਜਿਹਾ ਲੱਗ ਗਿਆ ਉਹ ਨਹੀਂ ਪਾਉਣਾ ਰਮਾਲਿਆਂ ਵਿੱਚ ਜਿੱਥੇ ਗੁਰੂ ਸਾਹਿਬ ਰੱਖਿਆ ਉੱਥੇ ਚੂਹਿਆਂ ਦੀਆਂ ਮੇਂਗਣਾਂ ਚਾਨੀਆਂ ਅਸੀਂ ਗੁਰਦੁਆਰਿਆਂ ਵਿੱਚ ਦੇਖਦੇ ਹੁੰਦੇ ਸੀ ਕਿ ਚਾਨਣੀ ਦੇ ਉੱਤੋਂ ਸਾਰਾ ਕੁਝ ਮਿਲ ਜਾਂਦਾ ਸੀ ਮਾਲ ਹਰ ਇੱਕ ਤਰ੍ਹਾਂ ਦਾ ਚੂਹਿਆਂ ਨੇ ਰਿਆਲ ਜਿਹਾ ਇਕੱਠਾ ਕੀਤਾ ਹੁੰਦਾ ਸੀ ਥੱਲੇ ਦੁਨੀਆਂ ਦੁਨੀਆਂ ਦਾ ਮਾਲਕ ਉੱਤੇ ਚਾਨਣੀ ਦੇ ਵਿੱਚ ਹੁਣ ਥੋੜ੍ਹੀ ਜਿਹੀ ਜਾਗਰਤੀ ਗੁਰਮੁਖਾਂ ਨੇ ਕਰਾਈ ਨਹੀਂ ਤਾਂ ਕਰਦੇ ਨਹੀਂ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਜਿਹੜੇ ਪਾਲਕੀਆਂ 'ਚ ਬਹਿ ਕੇ ਜਾਂਦੇ ਆ ਜਿਨ੍ਹਾਂ ਦੇ ਸੋਨੇ ਦੀਆਂ ਪਾਲਕੀਆਂ ਅਤੇ ਸੋਨੇ ਦੇ ਚੌਲ ਛਤਰ ਚੁਲਦੇ ਆ ਜਿਨ੍ਹਾਂ ਦੇ ਵਿਛਾਈਆਂ ਕਰ ਕਰਕੇ ਜਾਈਦਾ ਉਹਨਾਂ ਦੀਆਂ ਬੇਅਦਬੀਆਂ ਕਰਦੇ ਆ ਕਈਆਂ ਨੇ ਸਤਿਕਾਰ ਕਮੇਟੀ ਬਣਾਈ ਜਿਹੜੇ ਸਹੀ ਢੰਗ ਨਾਲ ਚੱਲਦੇ ਆ ਗੁਰਮੁਖ ਨੇ ਸੇਵਾ ਸਤਿਕਾਰ ਨਿਭਾਉਂਦੇ ਜਿਹੜੇ ਸਿਰਫ ਅਹੰਕਾਰ ਹੀ ਫੜਾਉਂਦੇ ਆ ਉਹਨਾਂ ਆਪਣਾ ਆਪ ਹੀ ਦਿਖਾਉਂਦੇ ਆ ਉਹਨਾਂ ਨੂੰ ਓਨਾ ਨਹੀਂ ਲਾਭ ਹੁੰਦਾ ਬਾਬਾ ਆਨੰਦ ਸਿੰਘ ਜੀ ਮਹਾਰਾਜ ਸੀ ਕੋਈ ਹਜ਼ੂਰੀ ਸੇਵਕ ਬਾਬਾ ਜੀ ਦੇ ਅੱਗੇ ਖੜ ਜੇ ਕੋਈ ਅੱਗੋਂ ਲੰਘ ਜੇ ਕੋਈ ਬਾਬਾ ਜੀ ਨਾਲ ਕੋਈ ਸਿੱਧਾ ਬਚਨ ਕਰ ਸਕੇ ਬਾਬਾ ਗੁਰਨੰਦ ਸਿੰਘ ਹੁਣ ਅਸੀਂ ਵੇਖਦੇ ਰਹੇ ਕਿ ਸੇਵਾਦਾਰ ਅਸੀਂ ਮੂੰਹ ਚੁੱਕਿਆ ਅਤੇ ਗੱਲ ਕਰ ਲਈ ਬਾਬਾ ਮੀਆਂ ਸਿੰਘ ਦੇ ਕੋਲ ਸੇਵਾਦਾਰ ਬੜੇ ਸੋਝੇ ਸੀ
ਉਹਨਾਂ ਨੇ ਜੀ ਪਾਤਸ਼ਾਹ ਮੂੰਹ ਢੱਕ ਕੇ ਮਹਾਂਪੁਰਖਾਂ ਦੇ ਨੇੜੇ ਭਜਨ ਕਰਨਾ ਸਾਡੇ ਨਾਲ ਤਾਂ ਕੇ ਗੱਲ ਕਰਦੇ ਸਾਡੀ ਖੁੱਤੀ ਤੁੱਕਾਂ ਨਾਲ ਭਰ ਜਾਂਦੇ ਆ ਜਦੋਂ ਸਾਡੇ ਕੰਨ 'ਚ ਕੋਈ ਗੱਲ ਕਰਦਾ ਨਾ ਉਹ 50 ਕੁ ਤੁੱਕਾਂ ਵੀ ਸਿੱਟ ਜਾਂਦਾ ਬਾਬਾ ਮੀਆਂ ਸਾਡੇ ਸੇਵਾਦਾਰ ਜੀ ਪਾਤਸ਼ਾਹ ਸਤਿਕਾਰ ਮੂੰਹ ਢੱਕ ਕੇ ਪਾਪ ਵੀ ਨਹੀਂ ਆਉਣ ਦੇਣੀ ਜੇ ਤੁਸੀਂ ਇਹ ਸਤਿਕਾਰ ਕਰਨਾ ਸਿੱਖਾਂਗੇ ਤਾਂ ਗੁਰੂ ਸਾਹਿਬ ਦਾ ਕਰਾਂਗੇ ਸਾਧ ਸੰਗਤ ਦਾ ਸਤਿਕਾਰ ਕਰਨਾ ਸਿੱਖਾਂਗੇ ਗੁਰੂ ਸਾਹਿਬ ਨੇ ਕਿਹਾ ਮਣੀ ਸਿੰਘ ਮਨ ਮੈਲਾ ਹੈ ਜੇ ਨਹੀਂ ਪਾਠ 'ਚ ਲੱਗਦਾ ਨਾ ਬਾਣੀ 'ਚ ਨਹੀਂ ਲੱਗਦਾ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਮਨ ਨਹੀਂ ਜੁੜਦਾ ਕੀਰਤਨ 'ਚ ਗੁਰੂ ਸਾਹਿਬ ਨਾਲ ਦੁਨੀਆਂ ਨਾਲ ਜੁੜਦਾ ਹੈ ਮਨ ਮੈਲਾ ਹੈ ਇਹਦਾ ਇਲਾਜ ਕਰ ਰੌਲਾ ਲਾਈ ਜਾਂਦਾ ਪਾਠ ਕਰੀ ਜਾਣਾ ਹੈ ਕੋਈ ਇੱਕ ਸ਼ਰਮ ਹਿਰਦੇ ਸ਼ਾਂਤ ਨਾ ਆਵੇ ਜੋਗੀ ਬੋੜ ਬੋੜ ਉੱਠਦਾ ਆਵੇ ਜੀਉ ਬੜੇ ਇੱਕ ਖਿਣ ਹਿਰਦੇ ਸ਼ਾਂਤ ਨਾ ਆਵੇ ਜੋਗੀ ਬੋੜ ਬੋੜ ਉੱਠਦਾ ਆਵੇ ਜੀਉ ਪਿਛਲੀ ਪੰਕਤੀ ਲੈ ਲਿਓ ਨਾ ਅਨਕ ਬਰਖ ਕੀਏ ਜਪ ਤਪ ਕਿੰਨੇ ਸਾਲ ਕਿੰਨੇ ਸਾਲ ਤੁਸੀਂ ਥੋੜ੍ਹਾ ਜਿਹਾ ਪਾਠ ਕਰਕੇ ਕਹੋਗੇ ਬੜੇ ਸਾਲ ਜਪ ਤਪ ਕੀਤੇ ਹਾਂਜੀ ਗਵਨ ਕੀਆ ਧਰਤੀ ਪਰਮਾਤਾ ਸਾਰੀ ਧਰਤੀ ਦੇ ਤੀਰਥਾਂ ਦੇ ਗਵਨ ਕੀਤਾ ਜੀ ਮੈਂ ਚੱਲਿਆ ਹਜ਼ੂਰ ਸਾਹਿਬ ਮੈਂ ਚੱਲਿਆ ਜੀ ਅੰਮ੍ਰਿਤਸਰ ਮਣ ਕਿਹੋ ਜਿਹਾ ਲੈ ਕੇ ਚੱਲਿਆ ਨਾ ਹੁਣ ਚੱਲੇ ਤੀਰਥੀ ਮਣ ਖੋਟੇ ਤਣ ਚੋਰ ਤਾਂ ਨਹੀਂ ਲੈ ਕੇ ਚੱਲਿਆ ਇੱਕ ਪੌ ਲੱਥੀ ਨਾਤਿਆਂ ਦੋ ਪੌ ਚੜੀਏ ਸਹੋਰ ਬਾਹਰ ਧੋਤੀ ਤੁੰਬੜੀ ਅੰਦਰ ਵੇ ਸਨਕੋਰ ਗੰਧ ਤਾਂ ਤੇਰੇ ਅੰਦਰ ਭਲਿਆ ਘੋੜੀ ਦੇ ਘੋੜੀ ਰਹਿੰਦੀ ਹੈ ਤੁੰਮੀ ਨਹਾ ਕੇ ਮਹਾਂਪੁਰਸ਼ ਨਾਲ ਸਾਰੇ ਤੀਰਥਾਂ 'ਤੇ ਉਹ ਕਦੀ ਮਿੱਠੀ ਨਹੀਂ ਹੋਈ ਉਹਦੇ ਅੰਦਰ ਹਿਰਦਾ ਨਹੀਂ ਉਹਦੇ ਅੰਦਰ ਭਗਤੀ ਨਹੀਂ ਉਹ ਤੁੰਮੀ ਹੀ ਘੋੜੀ ਨਾ ਹੁਣ ਚੱਲੇ ਤੀਰਥੀ ਜੇ ਅੰਮ੍ਰਿਤਸਰ ਚੱਲਿਆ ਹਜ਼ੂਰ ਸਾਹਿਬ ਚੱਲਿਆ ਕਿਸੇ ਮਣ ਕਿਹੜਾ ਲੈ ਕੇ ਚੱਲਿਆ ਦੱਸ ਪਹਿਲਾਂ ਮਣ ਨੂੰ ਮਾਂਜ ਲਾ ਮਨ ਸ਼ੁੱਧ ਕਰ ਲਾ ਨਹੀਂ ਤਾਂ ਗੁਰੂ ਰਾਮਦਾਸ ਦੇ ਦਰਬਾਰ ਤੋਂ ਗਲਤੀਆਂ ਕਰਕੇ ਨਾ ਮੋੜਾਂ ਵੀ ਸ਼ੰਕੇ ਬਣਾ ਕੇ ਵਹਿਮ ਭਰਮ ਕਰਕੇ ਮਨ ਅੱਖ ਮੈਲੀ ਕਰਕੇ ਮਨ ਮੈਲਾ ਕਰਕੇ ਉੱਥੇ ਦੀਆਂ ਨੁਕਤਾ ਚੀਨੀਆਂ ਕਾਢਾਂ ਵੇ ਗ੍ਰੰਥੀ ਪ੍ਰਧਾਨ ਪੁਰਾਣਾ ਸੈਕਟਰੀ ਵੋ ਆਵੋ ਆ ਇੰਝ ਕਿਉਂ ਕਰਦਾ ਇੰਝ ਕਰਦਾ ਤੂੰ ਉਸਤਾਦ ਲੱਗਿਆ ਗੁਰਦੁਆਰੇ ਦੇ ਉੱਤੇ ਆਪਦੀ ਗੰਦ ਵੇਖਦਾ ਨਹੀਂ ਅੰਦਰ ਅਤੇ ਗੁਰਦੁਆਰੇ 'ਤੇ ਜਾ ਜਾ ਨੁਕਸ ਕਰਦਾ ਹੈ ਅਸਲ ਵਿੱਚ ਤੂੰ ਤੂੰ ਗੰਦ ਦਾ ਭਰਿਆ ਬਾਹਰ ਨਹੀਂ ਹਾਂਜੀ ਪੜਿਓ ਇੱਕ ਖਿਣ ਹਿਰਦੈ ਸ਼ਾਂਤ ਨਾ ਆਵੇ ਜੋਗੀ ਬਹੜ ਬਹੜ ਉੱਠਦਾ ਵੇ ਜੀਓ ਗਮਨ ਕੀ ਆ ਧਰਤੀ ਪਰਮਾਤਮਾ ਪਹਿਲੋ ਪਹਿਲੀ ਪੰਕਤੀ ਕਿਵੇਂ ਸੀ ਅਣਕ ਬਰਖ ਕੀਏ ਜਪ ਤਪ ਬਹੁਤ ਸਾਲ ਜਪ ਤਪ ਕੀਤੀ ਸਾਰੀ ਧਰਤੀ ਦੇ ਤੀਰਥਾਂ ਤੇ ਭਰਮਣ ਕੀਤਾ ਪਰ ਇੱਕ ਖਿਣ ਮਨ ਦੀ ਸ਼ਾਂਤੀ ਨਹੀਂ ਉੱਡ ਉੱਡ ਜਾਂਦਾ ਹੈ ਮਨ ਮੈਲਾ ਮਹਾਰਾਜ ਗੁਰੂ ਗੋਬਿੰਦ ਸਿੰਘ ਦੇ ਮਣੀ ਸਿੰਘ ਤੇਰਾ ਮਨ ਮੈਲਾ ਕਿਵੇਂ ਕਰਾਂ ਸ਼ੁੱਧ ਕਰ ਲਾ ਫਿਰ ਸਵਾਦ ਦੇ ਢੇਰ ਲੱਗੇ ਪਏ ਭਾਂਡੇ ਮਾਂਜ ਸਿਪਾਹੀਆਂ ਕਰ ਸ਼ੁੱਧ ਮਨ ਦੀਆਂ ਸ਼ੁੱਧ ਸੇਵਾ ਕਰ ਸ਼ੁੱਧ ਫਲ ਲੈ ਲਈਆਂ ਰਮਾ ਗੁਰੂ ਸਾਹਿਬ ਦੇ ਪਾਠ ਕਰਕੇ ਸਾਨੂੰ ਰੁਮਾਲਾ ਪਾਉਣ ਦੀ ਅਲਕਤ ਜਲਦੀ ਜਲਦੀ ਰੁਮਾਲਾ ਪਾਓ ਜਲਦੀ ਜਲਦੀ ਬਰਾਜਮਣ ਕਰੋ ਜਲਦੀ ਜਲਦੀ ਪੋਥੀਆਂ ਜਲਦੀ ਸਮੇਟੋ ਤੇਰੀ ਜਲਦੀ ਨੇ ਤੇਰੀ ਉਮਰ ਹੀ ਖਤਮ ਕਰ ਦੇਣੀ ਕਬੀਰ ਜਾ ਦਿਨ ਹੋ ਮੂਹਾ
आशे भय आनंद बनिया वेख फिर की पढ़े सारा सलोक वारी वारी बोलिया करो किन्ने जने बैठे जी उंगला देन जोगी जी सिखे कबीर जाद जब मेरा हों मरिया ना हों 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 ज्ञानी हों त्यानी हों पाठी हों जथेदार हों सेवा पलाना कर जब तेरी तू मुआ ना पश पिछे नांदी नांद हो जाना भी की तेरा काल स्वर्ग मानदा अगे मोहि मिले ओ प्रभु अपना संगी भजे गोविंद बड़ा ही स्वाद आया ਹੋਣ ਮਾਰ ਕੇ ਆਪਣੇ ਆਪ ਨੂੰ ਮਾਰ ਕੇ ਸਾਰੀਆਂ ਆਸ਼ਾ ਮਾਰ ਕੇ ਇੱਛਾ ਮਾਰ ਕੇ ਐਡਾ ਆਨੰਦ ਆਇਆ ਮੈਨੂੰ ਰੱਬ ਮਿਲ ਗਿਆ ਮੇਰੇ ਸੰਗੀ ਨਾਮ ਜਪਣ ਲੱਗ ਪਈ ਹੈ ਨਾ ਧੰਨ ਧੰਨ ਬਾਬਾ ਮਾਂ ਹਰਨਾਮ ਸਿੰਘ ਜੀ ਮੋਹ ਮਿਲਿਓ ਪ੍ਰਭ ਆਪਣਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਮੋਹ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮੋਹ ਮਿਲਿਓ ਪ੍ਰਭ ਆਪਣਾ ਬਾਬਾ ਜੀ ਬੜੇ ਭੈ ਚ ਰਹਿੰਦੇ ਸੀ ਛੋਟੇ ਵਿਅੰਗਮ ਤੋਂ ਵੀ ਕਿਸੇ ਨੂੰ ਕੱਢਦੇ ਨਹੀਂ ਸੀ ਕਿਸੇ ਨੂੰ ਪੁਜਾਉਂਦੇ ਨਹੀਂ ਸੀ ਕਿਸੇ ਨੂੰ ਕਿ ਪਤਾ ਨਹੀਂ ਇਹ ਕਿਹੜਾ ਮਹਾਂਪੁਰਸ਼ ਹੈ ਇੱਕ ਬੱਚਿਆਂ ਦਾ ਵੀ ਬਾਬਾ ਜੀ ਮੈਂ ਅਸੀਂ ਸੋਚਣਾ ਵੀ ਆਹ ਨਿੱਕਾ ਜਿਹਾ ਮੁੰਡੂ ਜਿਹਾ ਹੈਗਾ ਇਹਨੂੰ ਬਾਬਾ ਜੀ ਘਰ ਵੀ ਬਣਾ ਕੇ ਦੇਈ ਜਾਂਦੇ ਆ ਪੰਦਰਾਂ ਦਸ ਦਸ ਮਿੰਟ ਗੱਡੀ 'ਚ ਪੈ ਕੇ ਉਡੀਕਦੇ ਆ ਬਾਬਾ ਜੀ ਕਈ ਉਹਨਾਂ ਨੂੰ ਦੇਖਦੇ ਸੀ ਐਸੀ ਅਵਸਥਾ ਨਾਲ ਕਿ ਪਤਾ ਨਹੀਂ ਕਿਹੜੇ ਸਮੇਂ ਦਾ ਮਹਾਂਪੁਰਖ ਜਿੰਨੇ ਸਾਧੂ ਸੰਤ ਮੰਡਲੀ ਸੇਵਾ ਕਰਦੇ ਪਤਾ ਨਹੀਂ ਕਿੰਨੇ ਕਿੱਥੇ ਪਹੁੰਚਣਾ ਹੈ ਬਾਬਾ ਜੀ ਕਦੇ ਕਿਸੇ ਦੀ ਗਲਤੀ ਇਸ਼ਾਰ ਨਹੀਂ ਕਿਸੇ ਦੀ ਕਿਸੇ ਨੇ ਬਾਬਾ ਜੀ ਕਹਿੰਦੇ ਸਾਡਾ ਤਾਂ ਕੰਮ ਮਿੱਟੀ ਪਾਉਣਾ ਹੈ ਜੇ ਤੁਸੀਂ ਗੰਦਗੀ ਵੇਖੋਗੇ ਉਹਨੂੰ ਫਰੋਲੋਗੇ ਕਿ ਜਾਂ ਉਹਨੂੰ ਗੰਦ ਪਾ ਕੇ ਨਿਬੇੜ ਦਿਓਗੇ ਮਿੱਟੀ ਪਾ ਕੇ ਅਸੀਂ ਗੰਦ ਫਰੋਲਣਾ ਹੈ ਕਿਸੇ ਦੀ ਗੱਲ ਆ ਜੇ ਸਾਡੇ ਕੋਲ ਆਹ ਫਲਾਣੇ ਨੇ ਕੀਤਾ ਉਹਨੇ ਆਹ ਕੀਤਾ ਉਹ ਫਲਾਣੇ ਕੁੜੀ ਨੇ ਆਹ ਕੀਤਾ ਮੁੰਡੇ ਨੇ ਆਹ ਕੀਤਾ ਸਾਰਿਆਂ ਵਿੱਚ ਉਹਦੇ ਪਾਪ ਧੋਦੇ ਨੇ ਜਾਂ ਦਿਨ ਹੋਂ ਮੂਆ ਜੀ ਨਿੰਦਾ ਕਰਦਾ ਏ ਲੋਕਾਂ ਦੀ ਮੈਲ ਧੋਨਾ ਏ ਸੇਵਾ ਵਿੱਚ ਸਿਮਰਨ 'ਚ ਅਦਬ ਸਤਿਕਾਰ 'ਚ ਉਹਨਾਂ ਨੇ ਕਿਹਾ ਜੀ ਮਹਾਰਾਜ ਵੀ ਜਿਹੜੇ ਪਾਠ ਕਰਦੇ ਆ ਬਾਣੀ ਪੜ੍ਹਦੇ ਆ ਅੰਮ੍ਰਿਤ ਛਕਦੇ ਆ ਉਹ ਤੁਹਾਡੇ ਸਿੱਖ ਗੁਰੂ ਸਾਹਿਬ ਕਹਿੰਦੇ ਜਿਨ ਭੈ ਬਾਣੀ ਅਦਬ ਨਾ ਤਾਰਾ ਜਾਣੋ ਨਹੀਂ ਸੋ ਸਿੱਖ ਮਾਰਾ ਜਿਹਨੂੰ ਬਾਣੀ ਦਾ ਅਦਬ ਨਹੀਂ ਨਾ ਭੈ ਨਹੀਂ ਉਹ ਮੇਰਾ ਸਿੱਖ ਹੀ ਨਹੀਂ
ਕਿੰਨੇ ਕੁ ਭੈਣੇ ਸਨ ਕਿੰਨੇ ਕੁ ਭੈਣੇ ਮਹਾਂਪੁਰਸ਼ਾਂ ਦੀ ਸੰਗਤ ਸਵਾਰ ਦੀ ਸਾਧੂਆਂ ਦੀ ਸੰਗਤ ਸਵਾਰ ਦੀ ਜੇ ਗੁਰਮੁਖ ਹੋਣ ਸੰਗਤ ਜਿਨ੍ਹਾਂ ਦੀ ਕਰੀਏ ਉਹ ਸਮਝਾਈ ਜਾਂਦੇ ਆ ਦਿਨ ਰਾਤ ਸਮਝਾਈ ਜਾਂਦੇ ਵੀ ਤੂੰ ਗਲਤੀ ਕਰ ਰਿਹਾ ਆਹ ਤੇਰੀ ਗਲਤੀ ਭਾਈ ਗੁਰਕਪਾਲ ਸਿੰਘ ਦੇ ਜਥੇ ਜਾਂਦੇ ਆ ਬਾਹਰ ਪ੍ਰੋਗਰਾਮਾਂ 'ਤੇ ਕਈਆਂ ਨੂੰ ਸੁਭਾਅ ਹੁੰਦਾ ਪੈਸਿਆਂ ਪਿੱਛੇ ਲੜ ਪਏ ਕਦੀ ਕਿਸੇ ਚੀਜ਼ ਪਿੱਛੇ ਕਦੀ ਗਰਮ ਹੋ ਜਾਂਦੇ ਉਹ ਸਾਰਿਆਂ ਨੂੰ ਚੰਡ ਕੇ ਰੱਖਦੇ ਆ ਸਮਝਾਉਂਦੇ ਆ ਵੀ ਸੰਗਤ ਦੇ ਵਿੱਚ ਅਦਬ ਸਤਿਕਾਰ ਦੇ ਨਾਲ ਚੱਲੋ ਭੈ ਦੇ ਨਾਲ ਚੱਲੋ ਬੇਅਦਬੀ ਨਹੀਂ ਕਰਨੀ ਬੇਅਦਬੀ ਦਾ ਪੈਰ ਨਾ ਰੱਖੀ ਇਸ ਗਲੀ ਵਿੱਚ ਗੋਇਆ ਇਹ ਵੀ ਪੰਕਤੀ ਬਾਬਾ ਜੀ ਨੇ ਲਿਖ ਕੇ ਲਾਈ ਸੀ ਇੱਥੇ ਬੇਅਦਬੀ ਵਾਲਾ ਪੈਰ ਨਾ ਰੱਖੀ ਜਿਹੜਾ ਤੂੰ ਪੈਰ ਰੱਖਿਆ ਇਹਨੂੰ ਵੇਖ ਲਾ ਉਨੀ ਮੰਦੇ ਪੈਰ ਨਾ ਰੱਖਿਓ ਕਸ ਕਿਰਤ ਧਰਮ ਇਹ ਮਾੜੇ ਪਾਸੇ ਤਾਂ ਨਹੀਂ ਪੈਰ ਇਹ ਕਦਮ ਮਾੜੇ ਪਾਸੇ ਤਾਂ ਨਹੀਂ ਘੜਾ ਕਹਿੰਦਾ ਤੈਨੂੰ ਕਿਤੇ ਰਾਹਤ ਕਿਹੜੇ ਪਾਸੇ ਜਾ ਰਿਹਾ ਕਿਸ਼ਾਰਾ ਕਹਿੰਦਾ ਤੂੰ ਜਤੀ ਸਤੀ ਹੈ ਤੇਰੇ ਸਿਰ ਦੇ ਵਾਲ ਦਾੜੀ ਦੇ ਵਾਲ ਕਹਿੰਦੇ ਤੂੰ ਰਿਸ਼ੀ ਹੈ ਰਿਸ਼ੀ ਹੈ ਤੂੰ ਬੰਦ ਦੈਂਤ ਨਹੀਂ ਇਹ ਰਿਸ਼ੀ ਹੈ ਰਿਸ਼ੀਆਂ ਵਾਲਾ ਸਰੂਪ ਹੈ ਤੂੰ ਦੈਂਤ ਨਹੀਂ ਗਾ ਰਾਕਸ਼ ਨਹੀਂ ਭੂਤ ਪ੍ਰੇਤ ਨਹੀਂ ਕੰਮ ਕਿਹੋ ਜਿਹੇ ਕਰਦਾ ਜਿਹੜੇ ਬਾਣੀ ਸੇਵਾ ਸਿਮਨ ਚ ਪੈਰ ਹੀ ਨਾ ਰੱਖਦੇ ਭਾਵੇਂ ਉਹ ਸੰਤ ਹੋਣ ਬੇਅੰਗਮ ਹੋਣ ਸੰਗੀ ਹੋਣ ਉਹਨਾਂ ਨੂੰ ਗੁਰੂ ਸਾਹਿਬ ਗੰਦ 'ਚ ਧੱਕਾ ਦਿੰਦੇ ਆ ਉਹ ਗੰਦ 'ਚ ਧੱਕੇ ਖਾਂਦੇ ਫਿਰ ਗੰਦ ਖਾਂਦੇ ਆ ਗੰਦ ਚੱਟਦੇ ਆ ਗੰਦ ਵਿੱਚ ਲੱਗੇ ਰਹਿੰਦੇ ਆ ਜਾਂ ਮਾਇਆ ਮਗਰ ਭੱਜਣਗੇ ਜਾਂ ਤੀਵੀਆਂ ਮਗਰ ਜਾਣਗੇ ਜਾਂ ਕੋਈ ਉਹਨਾਂ ਨੂੰ ਜ਼ਰੂਰ ਕਿਸੇ ਨਾ ਪਾਸੇ ਗੁਰੂ ਸਾਹਿਬ ਨਰਕ 'ਚ ਧੱਕਾ ਦਿੰਦੇ ਆ ਜਾਂ ਮਾਇਆ ਦੀ ਜ਼ਹਿਰ 'ਤੇ ਲੱਗੇ ਰਹਿਣਗੇ ਗੁਰੂ ਘਰਾਂ 'ਚ ਜਾਂ ਮਾੜੀ ਅੱਖ 'ਤੇ ਤੁਰੇ ਰਹਿਣਗੇ ਗੰਦ ਖਾਣਗੇ ਉਹਨਾਂ ਦੀ ਗਲਤੀਆਂ ਕਰਕੇ ਗੁਰੂ ਸਾਹਿਬ ਧੱਕਾ ਦਿੰਦੇ ਆ ਗੁਰੂ ਸਾਹਿਬ ਦਾ ਨਾਮ ਜਪਾਉਣ ਸਿਮਰਨ ਕਰਾਉਣ ਭਗਤੀ ਦੇਣ ਗੰਦ 'ਚ ਧੱਕਾ ਕਿਹਨੂੰ ਦਿੰਦੇ ਆ ਗੰਦ ਉਹ ਖਾਣਗੇ ਜਿਹਨਾਂ ਨੂੰ ਰੱਬ ਧੱਕੇਗਾ ਜਿਹਨਾਂ ਨੂੰ ਗਲੇ ਲਾਏਗਾ ਉਹ ਤਾਂ ਨਾਮ ਜਪਣਗੇ ਸਿਮਰਨ ਕਰਨਗੇ ਭਗਤੀ ਕਰਨ ਅੰਮ੍ਰਿਤ ਵੇਲਾ ਸੰਭਾਲਣਗੇ ਨਸ਼ਿਆਂ 'ਚ ਕੌਣ ਜਾਏਗਾ ਸ਼ਰਾਬਾਂ ਪੀਣ ਕੌਣ ਜਾਏਗਾ ਕੇਸ ਕੌਣ ਕਟਾਏਗਾ ਤੁਹਾਡੇ ਪੁੱਤ ਕਟਾਉਂਦੇ ਕਿਉਂ ਕਟਾਉਂਦੇ ਆ ਕਿਉਂ ਜਾਂਦੇ ਆ ਗੰਦ ਦੇ ਨਰਕ 'ਚ ਤੁਹਾਡੀਆਂ ਕਮੀਆਂ ਨੇ ਅੰਬ ਨੂੰ ਕਦੀ ਅੱਕ ਨਹੀਂ ਲੱਗੇ ਅੱਕ ਨੂੰ ਕਦੀ ਅੰਬ ਨਹੀਂ ਲੱਗੇ ਤੁਹਾਡੇ ਘਰ ਅੱਕ ਲੱਗੇ ਆ ਕਿਸ ਕਾਰਨ ਕਰਕੇ ਲੱਗੇ ਆ ਕੀ ਗਲਤੀਆਂ ਨੇ ਤੁਹਾਡੀਆਂ ਇਹ ਤੁਹਾਡੀ ਘਰਵਾਲੀ ਦੇ ਤੁਹਾਡੇ ਪਰਿਵਾਰ ਤੁਹਾਡੇ ਕਰਮਾਂ ਦੀਆਂ ਪਿੱਛੇ ਦੀਆਂ ਹੋਣ ਦੀਆਂ ਬਾਣੀ ਨਾਲ ਨਹੀਂ ਕੀ ਸੁਧਾਰਨ ਦਾ ਮਹਾਂਪੁਰਸ਼ ਕੀ ਨਹੀਂ ਕਰ ਸਕਦੇ ਗੁਰੂ 'ਤੇ ਭਰੋਸਾ ਹੋਵੇ ਕੀ ਨਹੀਂ ਦੈਂਤ ਵੀ ਦੇਵਤੇ ਪਸ਼ੂ ਪ੍ਰੇਤ ਵੀ ਦੇਵਤੇ ਇਹ ਹੋ ਜਾਣਗੇ ਅੱਜ ਗੱਡੀ ਥੋੜ੍ਹੀ ਜਿਹੀ ਪਿੱਛੋਂ ਲੇਟ ਚੱਲੀ ਅਤੇ ਸੁਖਮਣੀ ਸਾਹਿਬ ਵੀ ਥੋੜ੍ਹਾ ਲੇਟ ਹੋ ਰਿਹਾ ਹੁਣ ਆਪਾਂ ਸਮਾਪਤੀ ਕਰਾਂਗੇ ਅਤੇ ਇਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਕਰ ਲਈ ਤਾਂ ਅੱਸਾ ਦੀ ਵਾਰ ਥੱਲੇ ਹੋ ਜਾਣੀ ਪੋਰੇ 'ਚ ਅਤੇ ਕੋਈ 10-20 ਮਿੰਟ ਸੁਖਮਣੀ ਸਾਹਿਬ ਲੇਟ ਹੋ ਜਾਂਦਾ ਹੈ ਅਸੀਂ ਅੱਜ ਆਰਾਮ ਨਹੀਂ ਕੀਤਾ ਸੀ ਸਾਰਾ ਦਿਨ ਅਤੇ ਰਾਤ ਵੀ ਪਿੱਛੇ ਲੰਘੀ ਅਤੇ ਦਿਨ ਵੀ ਫਿਰ ਉਹ ਥੋੜ੍ਹਾ ਜਿਹਾ ਮੈਂ ਕਿਹਾ ਸੀ ਨਿੰਦਰ ਨੁੰਦਰ ਤਾਂ ਕੀ ਆਉਣੀ ਸੀ ਇੱਕ ਵਾਰੀ ਭੱਜ ਜਾਂਦਾ ਤਾਂ ਫਿਰ ਤੂੰ ਪਾਸਾ ਸਿੱਧਾ ਜਿਹਾ ਕਰਕੇ ਪੈ ਜੀ ਦਾ ਜਾ ਮੈਂ ਕਿਹਾ ਚੱਲ ਭਾਈ ਤੇਲ ਤੂਲ ਮਲਦੇ ਸਿਰ 'ਚ ਅਤੇ
ਕਹਿੰਦੇ ਸੀ ਡਾਕਟਰਾਂ ਦਾ ਇਹ ਆ ਕਹਿਣਾ ਵੀ ਤੁਹਾਡਾ ਜਿਹੜਾ ਗਲਾ ਹੈ ਨਾ ਜਿਹੜਾ ਬੈਠਾ ਹੈ ਇਹ ਆਰਾਮ ਨਾਲ ਠੀਕ ਹੋਏਗਾ। ਮੈਂ ਕਿਹਾ ਮੇਰਾ ਜਦੋਂ ਦਾ ਗਲਾ ਬੈਠਾ ਮੈਂ ਉਸਦਾ ਆਰਾਮ ਕੀਤਾ ਹੀ ਨਹੀਂ, ਬੇਆਰਾਮ ਹੀ ਕੰਮ ਛੱਡਦੇ ਆ। ਸੰਗਤ ਸੰਗੀ ਮਹਾਂਪੁਰਸ਼ ਦੁਪਹਿਰੇ ਜਦੋਂ ਮੈਂ ਘੰਟਾ ਕੁ ਸਮਾਂ ਡੇਢ ਘੰਟਾ ਕੱਢਿਆ ਨਾ ਸੌਣ ਵਾਸਤੇ, ਨਾਨਕਸਰ ਆ ਗਏ ਦੋ ਸੰਤ ਮਹਾਂਪੁਰਸ਼, ਉਹ ਉਹਨਾਂ ਦੇ ਲੇਖੇ 'ਚ ਲੱਗ ਗਿਆ। ਆਏ ਸੰਤ ਪ੍ਰਾਹੁਣੇ, ਮੈਂ ਕਿਹਾ ਕੀਰਤਨ ਹੋਆ ਲੈਣ ਸਮਾਏ। ਰਾਤ ਨੂੰ ਫਿਰ ਬਾਬਾ ਗੁਰਚਰਨ ਸੁਣੀ, ਬਾਬਾ ਸੇਵ ਗੁਰਜੀਤ ਸੁਣੀ, ਸਾਡੀਆਂ ਸੰਗਤਾਂ ਰਹਿ ਰਾਸ ਦਾ ਅਸੀਂ ਪਾਠ ਕਰਦੇ ਹਾਂ ਕੀਰਤਨ ਕਰਦੇ ਹਾਂ, ਇਹ ਸਾਰੀਆਂ ਕਮਰਿਆਂ 'ਚ ਭੱਜ ਜਾਂਦੀਆਂ। ਮਗਰੋਂ ਇੰਨੇ ਮਹਾਂਪੁਰਸ਼ ਆਉਂਦੇ ਆ, ਇਹ ਫਿਰ ਆਪਦਾ ਹੀ ਆਨੰਦ ਲੈਂਦੇ ਆ। ਮਹਾਂਪੁਰਸ਼ਾਂ ਨੂੰ ਸੁਣਿਆ ਕਰੋ ਜਿੰਨੇ ਆਉਂਦੇ ਆ। ਸੰਤ ਪ੍ਰਤਾਪ ਸੁਣੀ ਆਏ ਬਾਜਪੁਰ ਤੋਂ, ਮੈਨੂੰ ਕਹਿੰਦੇ ਵੀ ਜਥਿਆਂ ਨੂੰ ਕਹਿਣਾ ਨਹੀਂ, ਅੱਗੇ ਆਪਾਂ ਜਥਿਆਂ ਨੂੰ ਕਹਿੰਦੇ ਹੁੰਦੇ ਹਾਂ। ਮੈਂ ਕਿਹਾ ਇੱਥੇ ਆਪਾਂ ਨਹੀਂ ਕਹਿਣਾ, ਬਾਬਾ ਜੀ ਨੇ ਜਿਹਨੂੰ ਸੱਦਣਾ ਸੱਦ ਲੈਣਗੇ, ਕਿਸੇ ਜਥੇ ਨੂੰ ਨਹੀਂ ਕਹਿਣਾ। ਜਿਨ੍ਹਾਂ ਨੂੰ ਬਾਬਾ ਜੀ ਨੇ ਹਾਕ ਮਾਰਨੀ ਉਹ ਆ ਜਾਣਗੇ, ਅਤੇ ਜਥੇ ਹੀ ਜਥੇ ਨੇ ਹੁਣ ਆ ਸਾਰੇ ਜਥੇ ਹੀ ਬੈਠੇ ਹੋਏ ਆ। ਪਰ ਇਹ ਪਾਦੋ ਦੀਆਂ ਖੁੰਬਾਂ ਵਾਂਗੂ ਨਾ ਮੇਰੇ ਆਏ ਤੋਂ ਹੀ ਫੁੱਟਦੀ ਆ। ਅਸੀਂ ਆ ਕੇ ਮੈਨੂੰ ਪਤਾ ਹੈ ਮੇਰਾ ਵੀ ਟਾਈਮ 2 ਵਜੇ ਦਾ ਆਉਂਦਾ ਸੀ ਨਾ, ਉਹ ਪਾਦੋ ਵਾਲੀਆਂ ਖੁੰਬਾਂ ਪਾਦੋ 'ਚ ਹੀ ਫੁੱਟਦੀਆਂ। ਸਾਰੀ ਰਾਤ ਰੌਣਕਾਂ ਲਾਇਆ ਕਰੋ ਸੰਤ ਆਏ ਮਹਾਂਪੁਰਸ਼, ਤੁਸੀਂ ਨਹੀਂ ਹਾਜ਼ਰ ਸੀ, ਚਲੋ ਰੌਣਕ ਮੇਲਾ ਲੱਗੇ। ਸੰਤ ਗੁਰਜੀਤ ਸਿੰਘ ਜਦੋਂ ਆਉਂਦੇ ਹੋ ਤਾਂ ਫਿਰ ਅਸੀਂ ਜ਼ਰੂਰ ਆਉਂਦੇ ਹਾਂ, ਵੱਡੀ ਸੇਵਾ ਕਰਦੇ ਗੁਰਸਾਹਿਬ ਦੀ। ਸੰਤ ਗੁਰਚਰਨ ਸੁਣੀ ਨਾਨਕਸਰ ਤੋਂ ਆਏ ਹੋਰ, ਚਲੋ ਮਹਾਂਪੁਰਖ ਆਏ, ਅੱਜ ਰਾਤ ਨੂੰ ਵੀ ਗੁਰਸਾਹਿਬ ਕਿਰਪਾ ਕਰਨਗੇ ਅਤੇ ਸਾਰਿਆਂ ਦੇ ਦਰਸ਼ਨ ਕਰੋ। ਕਬੀਰ ਪੂੰਗਰਾ ਅਲੋ ਰਾਮ ਕਾ ਸਭ ਗੁਰ ਪੀਰ ਹਮਾਰੇ, ਜਿੰਨੇ ਵੀ ਸਾਧੂ ਸੰਤ ਮਹਾਂਪੁਰਖਾਂ ਦੇ ਦਰਸ਼ਨ ਕਰੋਗੇ, ਸੰਗਤ ਕਰੋਗੇ, ਉਹਨਾਂ ਦੇ ਬਚਨ ਸੁਣੋਗੇ, ਉਹ ਤੁਹਾਨੂੰ ਕੋਈ ਦੇਣ ਆਏ ਅਤੇ ਤੁਸੀਂ ਸੁੱਤੇ ਪਏ ਜੀ, ਤੁਸੀਂ ਆਪਣੇ ਕੰਮ ਹੀ ਲੱਗੇ ਜੀ। ਮਹਾਂਪੁਰਖਾਂ ਦੇ ਤਾਂ ਮਗਰ ਭੱਜੀ ਦਾ ਕਿ ਉਹਨਾਂ ਦੇ ਡੇਰੇ ਜਾ ਕੇ ਆਈਏ, ਉਹਨਾਂ ਦੇ ਦਰਸ਼ਨ ਕਰਕੇ ਆਈਏ, ਬਚਨ ਸੁਣ ਕੇ ਆਈਏ, ਉਹਨਾਂ ਤੋਂ ਕਿਣਕਾਂ ਪ੍ਰਸ਼ਾਦ ਦਾ ਲੈ ਕੇ ਆਈਏ। ਅਤੇ ਉਹ ਇੱਥੇ ਆਉਂਦੇ ਆ ਅਤੇ ਤੁਸੀਂ ਇੱਧਰ ਉੱਧਰ ਹੋ ਜਾਂਦੇ ਜੀ, ਦਿਨੇ ਸੌਣਿਆ ਕਰੋ, ਰੱਜ ਕੇ ਰਾਤ ਰਹਿਣ ਸਫਾਈ ਦਾ ਲਾਹਾ ਖੱਟੋ ਅਤੇ ਦਿਨੇ ਕਸਰ ਕੱਢ ਦਿਓ ਸਾਰੀ, ਰਾਤ ਸੰਗਤ 'ਚ ਇੱਥੇ ਬਹਿ ਕੇ ਆਪਦੀ ਜਪ ਤਪ ਕਰ ਲਓ। ਅਤੇ ਸਾਰੀ ਸੰਗਤ ਨੂੰ ਬੇਨਤੀ ਕਿ ਪਾਠ ਹੈ ਤੀ ਇੱਧਰੋਂ ਉੱਧਰੋਂ ਇਕੱਠੇ ਕਰੋ, ਸਾਰਿਆਂ ਨੇ ਲਿਖਾਉਣੇ ਆ, ਕੋਈ ਪੇਟਾ ਨਹੀਂ ਚੱਲਣੀ, ਹੋਰ ਪਾਠਾਂ ਦੀ ਪੇਟਾ ਚੱਲਣੀ ਬਾਬਾ ਜੀ ਕੋਲ। ਕਿੰਨੇ ਸੁਖਮਣੀ ਦੇ ਕਿੰਨੇ ਕਿੰਨੇ ਜਪਜੀ, ਕਿੰਨੀਆਂ ਮਾਲਾਂ, ਕਿੰਨੀਆਂ ਕਰੀਆਂ, ਕਿੰਨੀਆਂ ਕਰਵਾਈਆਂ, ਉਹ ਸਾਰਿਆਂ ਨੇ ਭੇਟਾ ਲੈ ਕੇ ਆਉਣੀ ਬਾਬਾ ਜੀ ਕੋਲ, ਇੱਕੋ ਨਾਮ ਦੀ ਭੇਟਾ ਚੱਲਦੀ ਉੱਥੇ, ਬਾਕੀ ਤੁਹਾਡਾ ਤਿਰਫੜ ਪ੍ਰਵਾਨ ਹੈ। ਅਤੇ ਭੇਟਾ ਬਾਬਾ ਜੀ ਨੇ ਜਿਹੜੀ ਮੰਗੀ ਉਹ ਨਾਮ ਦੀ, ਜੋ ਤਿਰਫੜ ਲਿਆਓਗੇ ਬਾਬਾ ਜੀ ਦੇ ਚਰਨਾਂ 'ਚ, ਸੇਵਾ ਤੁਹਾਡੀ ਪ੍ਰਵਾਨ ਹੈ। ਪਰ ਬਾਬਾ ਜੀ ਨਾਮ ਦੀ ਭੇਟਾ ਮੰਗਦੇ ਆ ਕਿ ਸਾਨੂੰ ਨਾਮ ਲਿਆ ਕੇ ਦਿਓ ਜਪ ਕੇ। ਬਾਬਾ ਖੇਮ ਸਿੰਘ ਜੀ ਵੀ ਬਹੁਤ ਜ਼ੋਰ ਦਿੰਦੇ ਸੀ, ਇਹ ਉਹ ਸਾਧੂ ਸੰਗ ਸਿਖਾਇਓ ਨਾਮ, ਸਾਨੂੰ ਵੀ ਬਾਬਾ ਖੇਮ ਸਿੰਘ ਜੀ ਮਹਾਰਾਜ ਸਿਖਾ ਗਏ ਆ ਸੁਖਮਣੀ ਸਾਹਿਬ ਦੇ ਪਾੜ 'ਤੇ ਆ ਜਪ ਤੋਂ। ਧੰਨ ਬਾਬਾ ਕੁੰਦਨ ਸਿੰਘ ਜੀ, ਸੇਵਾ ਦਾ ਸਰੂਪ ਸੀ, ਹੁਣ ਸੇਵਾ 'ਚ ਹੀ ਉਹਨਾਂ ਨੇ ਸਾਰੀ ਜ਼ਿੰਦਗੀ ਲਾਈ ਗੁਰਸਾਹਿਬ ਦੀ 'ਚ। ਅਤੇ ਬਾਬਾ ਖੇਮ ਸਿੰਘ ਜੀ ਨਾਮ ਦਾ ਸਰੂਪ ਸੀ, ਉਹਨਾਂ ਸਾਰੀ ਜ਼ਿੰਦਗੀ ਨਾਮ ਹੀ ਜਪਿਆ ਅਤੇ ਜਪਿਆ। ਐਡੇ ਵੱਡੇ ਮਹਾਂਪੁਰਸ਼ ਦੀ, ਮਹਾਂਪੁਰਖਾਂ ਦੀ ਸੰਗਤ ਕੀਤੀ ਹੋਵੇ ਤਾਂ ਫਿਰ ਸੇਵਾ ਸਿਮਰਨ ਦੇ ਘਾਟੇ ਰਹਿ ਜਾਣ।
फिर नहीं सेवा सिमरन दे काटे रहिंदी। बख्शी गुर मेरिया सेवा ते सिमरन मेनू सिमरन बाबा खेम सिंह कोल परे सी भंडार सेवा बाबा कुंदन सिंह जी कोल दोनों का जोड़ हो गया ते बाकी सेवा सिमरन बाबा खेम सिंह जी कोल भी सी सेवा सिमरन बाबा कुंदन सिंह जी कोल भी सी पर मूल जेड़ा सी उन्हां दा सेवा ते ज्यादा जोर सी उन्हां दा नाम ते ज्यादा जोर सी। ओ बख्शी गुर मेरिया सेवा ते सिमरन मैनू बख्शी गुर मेरिया सेवा ते सिमरन मैनू गुर मेरिया सेवा ते सिमरन मैनू बख्शी गुर मेरिया सेवा ते सिमरन मैनू बख्शी गुर मेरिया सेवा ते सिमरन मैनू बख्शी ਅਹਿਸਾ ਸਗਲ ਮਿਟਾਇਆ ਹਰ ਕੇ ਨਾਮ ਕੀ ਵਡਿਆਈ ਆਠ ਪਹਿਰ ਗੁਣ ਗਾਏ ਗੁਰਪੂਰੇ ਤੇ ਪਾਈ ਰਹਾਉ ਪ੍ਰਭ ਕੀ ਅਕਥ ਕਹਾਣੀ ਜਨ ਬੋਲੇ ਅੰਮ੍ਰਿਤ ਬਾਣੀ ਨਾਨਕ ਦਾਸ ਵਖਾਣੀ
गुरपुरे ते जानी प्रभ की अकथ कहानी जन बोले है अमृत बाणी नानक दास वखाणी गुरपुरे